ਦੋਸਤੋ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇੱਕ ਜਨਤਕ ਨੋਟਿਸ ਜਾਰੀ ਕੀਤਾ ਗਿਆ ਤੇ ਇਹ ਜਨਤਕ ਨੋਟਿਸ ਇਸ਼ਤਿਹਾਰ ਨੰਬਰ 3/2021 ਇਹਦੇ ਤਹਿਤ ਜੋ ਲੀਗਲ ਕਲਰਕ ਦੀਆਂ 160 ਅਸਾਮੀਆਂ ਆਈਆਂ ਸੀ ਉਹਦੇ ਸੰਬੰਧੀ ਜਾਰੀ ਕੀਤਾ ਗਿਆ ਤੇ ਜਿਹਦੀ ਲਿਖਤੀ ਪ੍ਰੀਖਿਆ 11/7/21 ਨੂੰ ਲਈ ਗਈ ਸੀ ਤੇ ਜਿਹਦਾ ਰਿਜ਼ਲਟ ਜਿਹੜਾ ਬੋਰਡ ਦੀ ਵੈਬਸਾਈਟ ਤੇ ਅਵੇਲੇਬਲ ਹੈ। ਤੇ ਇਸ ਤੋਂ ਇਲਾਵਾ ਇੱਕ ਜਿਹੜਾ ਕੈਂਡੀਡੇਟਸ ਦੇ ਵਿੱਚ ਕਨਫਿਊਜ਼ਨ ਸੀ ਬੁਲਾਇਆ ਜਾਏਗਾ ਟਾਈਪਿੰਗ ਟੈਸਟ ਲਈ ਤਾਂ ਉਹ ਕਲੀਅਰ ਲੀਗਲ ਕਲਰਕ ਦੀ ਲਿਖਤੀ ਪ੍ਰੀਖਿਆ ਮਿਤੀ 11/7/21 ਵਿੱਚ ਘੱਟੋ ਘੱਟ 40% ਨੰਬਰ ਘੱਟੋ ਘੱਟ 40 ਜਾਂ ਇਸ ਤੋਂ ਵੱਧ ਅੰਕ ਪ੍ਰਾਪਤ ਕਰਨ ਵਾਲੇ ਉਮੀਦਵਾਰਾਂ ਦਾ ਅੰਗਰੇਜ਼ੀ ਅਤੇ ਪੰਜਾਬੀ ਦਾ ਟਾਈਪ ਟੈਸਟ 28/7 ਨੂੰ ਹੋਵੇਗਾ। ਠੀਕ ਹੈ ਜੀ। ਤਾਂ ਜਿਹੜੀ ਕੱਟ ਆਫ ਹੈ ਇਹਨਾਂ ਵੱਲੋਂ ਕਲੀਅਰ ਕਰ ਦਿੱਤੀ ਗਈ ਆ ਕਿ ਜੇਕਰ ਤੁਹਾਡੇ 40% ਜਾਂ ਫਿਰ 40% ਤੋਂ ਉੱਪਰ ਮਾਰਕਸ ਹੈਗੇ ਆ, ਠੀਕ ਹੈ, ਤਾਂ ਤੁਸੀਂ ਲੀਗਲ ਕਲਰਕ ਦੀ ਟਾਈਪਿੰਗ ਦੇ ਲਈ ਜਾ ਸਕਦੇ ਹੋ, ਲੀਗਲ ਕਲਰਕ ਦੀ ਟਾਈਪਿੰਗ ਅਟੈਂਡ ਕਰ ਸਕਦੇ ਹੋ। ਤੇ ਦੋਸਤੋ ਜਿਨ੍ਹਾਂ ਦੀ ਤਿਆਰੀ ਅੱਛੀ ਹੈ ਉਹਨਾਂ ਦੇ ਲਈ ਬਹੁਤ ਅੱਛੀ ਗੱਲ ਆ। ਜਿਨ੍ਹਾਂ ਦੀ ਤਿਆਰੀ ਥੋੜ੍ਹੀ ਬਹੁਤੀ ਘੱਟ ਹੈ ਤਾਂ ਤੁਸੀਂ ਵੀ ਹਾਰ ਨਾ ਮੰਨੋ, ਠੀਕ ਹੈ, ਅੰਤ ਤੱਕ ਲੱਗੇ ਰਹੋ ਕਿਉਂਕਿ ਤੁਸੀਂ ਇਹ ਮੰਨ ਕੇ ਚੱਲੋ ਕਿ ਸਰਕਾਰੀ ਨੌਕਰੀ ਅਤੇ ਤੁਹਾਡੇ ਵਿੱਚ ਸਿਰਫ ਟਾਈਪਿੰਗ ਟੈਸਟ ਦਾ ਜਿਹੜਾ ਇੱਕ ਫਾਸਲਾ ਇੱਕ ਗੈਪ ਹੈ। ਠੀਕ ਹੈ, ਤਾਂ ਤੁਸੀਂ ਉਹ ਚੀਜ਼ ਕਲੀਅਰ ਕਰਨੀ ਹੈ ਅਤੇ ਇੰਪੋਸੀਬਲ ਕੁਛ ਵੀ ਨਹੀਂ ਹੁੰਦਾ, ਲੱਗੇ ਰਹੋ ਆਪਣਾ। ਅਤੇ ਇਸ ਤੋਂ ਇਲਾਵਾ ਇਹਨਾਂ ਨੇ ਦੱਸਿਆ ਕਿ ਟਾਈਪ ਟੈਸਟ ਲਈ ਲੋੜੀਂਦੀਆਂ ਹਦਾਇਤਾਂ ਜਾਣਕਾਰੀ ਬੋਰਡ ਦੀ ਵੈਬਸਾਈਟ 'ਤੇ ਉਪਲਬਧ ਹੈ। ਠੀਕ ਹੈ, ਇਹਨਾਂ ਨੇ ਪਹਿਲਾਂ ਵੀ ਇੱਕ ਨੋਟਿਸ ਪਾਇਆ ਸੀਗਾ, ਉਹਦੇ ਵਿੱਚ ਉਪਲਬਧ ਹੈ ਉਹ। ਅਤੇ ਇੱਕ ਚੀਜ਼ ਹੋਰ ਦੱਸੀ ਕਿ ਅੰਗਰੇਜ਼ੀ ਅਤੇ ਪੰਜਾਬੀ ਟਾਈਪ ਟੈਸਟ ਲਈ ਐਡਮਿਟ ਕਾਰਡ ਅਤੇ ਟੈਸਟ ਸੈਂਟਰ ਸੰਬੰਧੀ ਜਾਣਕਾਰੀ ਬੋਰਡ ਦੀ ਵੈਬਸਾਈਟ 'ਤੇ ਜਲਦੀ ਅਪਲੋਡ ਕਰ ਦਿੱਤੀ ਜਾਏਗੀ। ਤਾਂ ਜਲਦ ਹੀ ਇਹ ਜਾਣਕਾਰੀ ਆ ਸਕਦੀ ਹੈ ਕਿ ਇਹਦੇ ਜੋ ਵੀ ਐਡਮਿਟ ਕਾਰਡ ਨੇ ਉਹਦੀ ਜੋ ਵੀ ਲਿੰਕ ਵਗੈਰਾ ਆ ਸਕਦਾ। ਠੀਕ ਹੈ, ਤਾਂ ਤੁਸੀਂ ਉਦੋਂ ਤੱਕ ਸਾਡੇ ਨਾਲ ਜੁੜੇ ਰਹਿਣਾ, ਬਣੇ ਰਹਿਣਾ ਅਤੇ ਟੈਲੀਗ੍ਰਾਮ ਚੈਨਲ 'ਤੇ ਵੀ ਲਗਾਤਾਰ ਬਣੇ ਰਹੋ, ਉੱਥੇ ਵੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ ਜਿਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ। ਅਤੇ ਹੋਰ ਅਪਡੇਟਸ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।